ਬੱਚੇ ਨੈਕਸਟ ਟੋਪਿਕ ਆਪਾਂ ਕਰਨਾ ਹੈ, ਠੀਕ ਹੈ, ਔਨਰਸ ਦੇ ਵਿੱਚ ਕਰੋਜ਼ਨ ਆਫ ਮੈਟਲ, ਠੀਕ ਹੈ ਬੱਚੇ। ਇਹ ਵੀ +2 ਦੀ ਬੁੱਕ ਦੇ ਵਿੱਚ ਹੈ, ਇਹ ਕੁਛ ਮੈਂ ਪਾਰਟ, ਠੀਕ ਹੈ ਵੀ ਉਹਦੇ 'ਚੋਂ MSc ਵਾਲੀ ਬੁੱਕ 'ਚ ਐਡ ਕੀਤਾ ਹੈ, ਕਿਉਂਕਿ ਆਪਾਂ ਨੂੰ ਸਿਰਫ ਇਹ ਹੈ ਕਰੋਜ਼ਨ ਬਾਰੇ ਕੁਛ ਵੀ ਆ ਸਕਦਾ, ਇਸ ਕਰਕੇ ਮੈਂ ਸ਼ੋਰਟ ਵਿੱਚ ਸਭ ਕੁਛ ਡਿਸਕਸ ਕੀਤਾ ਹੋਇਆ। ਤਾਂ ਕਰੋਜ਼ਨ ਆਪਾਂ ਨੂੰ ਪਤਾ ਕਰੋਜ਼ਨ ਹੁੰਦਾ ਕੀ ਹੈ, ਤਾਂ ਕਰੋਜ਼ਨ ਕੀ ਹੁੰਦਾ, ਜੰਗ ਲੱਗਣਾ ਇੱਕ ਤਰ੍ਹਾਂ। ਰਸਟਿੰਗ ਆਫ ਆਇਰਨ, ਜ਼ਰੂਰੀ ਨਹੀਂ ਆਇਰਨ ਦੀ ਰਸਟਿੰਗ ਹੋਵੇ, ਕਿਸੇ ਵੀ ਮੈਟਲ ਦੀ ਡਿਟਰੋਸ਼ਨ ਮਤਲਬ ਹੁੰਦਾ ਖਰਾਬ ਹੋਣਾ। ਤਾਂ ਇਟ ਇਜ਼ ਅ ਪ੍ਰੋਸੈਸ ਆਫ ਡਿਟਰੋਸ਼ਨ ਆਫ ਅ ਮੈਟਲ ਐਜ਼ ਅ ਰਿਜ਼ਲਟ ਆਫ ਰਿਐਕਸ਼ਨ ਵਿਦ ਏਅਰ ਔਰ ਵਾਟਰ ਸਰਾਊਂਡਿੰਗ ਇਟ, ਠੀਕ ਹੈ। ਤਾਂ ਆਲਮੋਸਟ ਆਲ ਦਾ ਮੈਟਲ ਐਕਸੈਪਟ ਦਾ ਲੀਸਟ ਐਕਟਿਵ ਮੈਟਲ ਸੱਚ ਐਸ ਗੋਲਡ, ਪਲੈਟੀਨਮ ਆਰ ਅਟਰੈਕਟਡ ਬਾਏ ਦਾ ਇਨਵਾਇਰਮੈਂਟ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਗੋਲਡ ਵੀ ਉਵੇਂ ਦਾ ਉਵੇਂ ਰਹਿੰਦਾ, ਪਲੈਟੀਨਮ ਵੀ ਜਿਹੜੀਆਂ ਇਹ ਮੈਟਲ ਹੈ। ਬਾਕੀ ਇਹਨਾਂ ਮੈਟਲ ਤੋਂ ਇਲਾਵਾ ਸਾਰੀਆਂ ਮੈਟਲ ਇਨਵਾਇਰਮੈਂਟ ਦੇ ਨਾਲ ਕੀ ਹੋ ਜਾਂਦੀਆਂ, ਖਰਾਬ ਹੋ ਜਾਂਦੀਆਂ। ਇਹ ਲੀਸਟ ਮੈਟਲ ਹੈ, ਲੀਸਟ ਐਕਟਿਵ ਮੈਟਲ ਹੈ ਗੋਲਡ, ਪਲੈਟੀਨਮ ਅਤੇ ਪਲੈਡੀਅਮ। ਇਹ ਇੰਨੀਆਂ ਜ਼ਿਆਦਾ ਐਕਟਿਵ ਨਹੀਂ ਹੈ, ਠੀਕ ਹੈ ਬੱਚੇ। ਇਨ ਕੇਸ ਆਫ ਆਇਰਨ ਕਰੋਜ਼ਨ ਇਜ਼ ਕਾਲਡ ਦਾ ਰਸਟਿੰਗ। ਕਰੋਜ਼ਨ ਨੂੰ ਆਪਾਂ ਕੀ ਬੋਲਦੇ ਹਾਂ, ਰਸਟਿੰਗ ਬੋਲਦੇ ਹਾਂ, ਠੀਕ ਹੈ। ਜੇ ਆਇਰਨ ਦੇ ਵਿੱਚ ਕਰੋਜ਼ਨ ਹੁੰਦੀ ਹੈ, ਠੀਕ ਹੈ। ਵੈਸੇ ਕਰੋਜ਼ਨ ਕੀ ਹੈ, ਕਿਸੇ ਵੀ ਮੈਟਲ ਦਾ ਖਰਾਬ ਹੋਣਾ, ਬਟ ਜੇ ਆਇਰਨ ਖਰਾਬ ਹੁੰਦੀ ਤਾਂ ਉਹਨੂੰ ਆਪਾਂ ਬੋਲ ਦਿੰਦੇ ਹਾਂ ਰਸਟਿੰਗ। ਕੈਮੀਕਲੀ ਰਸਟ ਹੁੰਦਾ ਕੀ ਹੈ, ਕਈ ਵਾਰ ਪੁੱਛ ਲੈਂਦੇ ਵਾਟ ਇਜ਼ ਰਸਟ। ਇੱਕ ਨੰਬਰ ਦੇ ਵਿੱਚ ਇਟ ਇਜ਼ ਅ ਹਾਈਡਰੇਟਿਡ ਫਾਰਮ ਆਫ ਫੈਰਿਕ ਆਕਸਾਈਡ। ਫਾਰਮੂਲਾ ਕੀ ਹੈ, Fe2O3 ਰਸਟਿੰਗ ਆਫ ਆਇਰਨ ਇਜ਼ ਜਨਰਲੀ ਕੋਜ਼ਡ ਬਾਈ ਮੋਇਸਚਰ, ਕਾਰਬਨ ਡਾਈਆਕਸਾਈਡ ਐਂਡ ਆਕਸੀਜਨ ਪ੍ਰੈਜ਼ੈਂਟ ਇਨ ਇਟ air. Rusting take place only when iron is in contact with moist air. Iron does not rust in dry air and in vacuum, ਠੀਕ ਹੈ। ਫੈਕਟਰ ਵਿੱਚ ਇਫੈਕਟ ਦਾ ਕਰੋਜ਼ਨ, ਕਿਹੜੇ ਫੈਕਟਰ ਹੈ ਜਿਹੜੇ ਕਿ ਕਰੋਜ਼ਨ ਨੂੰ ਇਫੈਕਟ ਕਰਦੇ ਆ, ਠੀਕ ਹੈ। ਪੋਜੀਸ਼ਨ ਆਫ ਮੈਟਲ ਇਨ ਦਾ EMF ਸੀਰੀਜ਼, ਠੀਕ ਹੈ। ਜੇ ਤਾਂ ਆਪਣੇ ਕੋਲ ਮੋਰ ਐਕਟਿਵ ਮੈਟਲ ਹੈ ਤਾਂ ਉਹ ਜਲਦੀ ਜ਼ਿਆਦਾ ਕੀ ਹੋਊਗੀ, ਕਰੋਡ ਹੋਊਗੀ। ਉਸ ਤੋਂ ਬਾਅਦ ਹੈ ਕਿ ਪ੍ਰੈਜ਼ੈਂਸ ਆਫ ਇੰਪਿਊਰਿਟੀ, ਜਿੰਨੀਆਂ ਜ਼ਿਆਦਾ ਕਿਸੇ ਵਿੱਚ ਇੰਪਿਊਰਿਟੀਜ਼ ਹੋਣਗੀਆਂ, ਠੀਕ ਹੈ, ਵੋਲਟਿਕ ਸੈੱਲ ਨੂੰ ਸੈਟਿੰਗ ਕਰਦੀਆਂ ਵੈ। ਜਿਹੜਾ ਵੋਲਟਿਕ ਸੈੱਲ ਹੁੰਦਾ ਵੈ ਇਹ ਸਪੀਡ ਆਫ ਕਰੋਜ਼ਨ ਨੂੰ ਇਨਕਰੀਜ਼ ਕਰਦਾ ਹੈ। ਉਸ ਤੋਂ ਬਾਅਦ ਹੈ ਪ੍ਰੈਜ਼ੈਂਸ ਆਫ ਇਲੈਕਟ੍ਰੋਲਾਈਟ। ਜਿਹੜੇ ਇਲੈਕਟ੍ਰੋਲਾਈਟਸ ਹੁੰਦੇ ਆ ਬੱਚੇ, ਜਿਹੜੇ ਇਲੈਕਟ੍ਰੋਲਾਈਟਸ ਹੁੰਦੇ ਆ ਇਨ ਵਾਟਰ ਆਲਸੋ ਇਨਕਰੀਜ਼ ਦਾ ਰੇਟ ਆਫ ਕਰੋਜ਼ਨ। ਫॉर एग्जांपल ਕਰੋਜ਼ਨ ਆਫ ਆਇਰਨ ਇਨ ਸੀ ਵਾਟਰ ਟੇਕ ਪਲੇਸ ਟੂ ਅ ਲਾਰਜ ਐਕਸਟੈਂਟ। ਪ੍ਰੈਜ਼ੈਂਸ ਆਫ ਕਾਰਬਨ ਡਾਈਆਕਸਾਈਡ, ਠੀਕ ਹੈ। ਕਾਰਬਨ ਡਾਈਆਕਸਾਈਡ ਵੀ ਕੀ ਕਰਦਾ ਵਾ, ਇਨਕਰੀਜ਼ ਕਰਦਾ ਰਸਟਿੰਗ ਆਫ ਆਇਰਨ ਨੂੰ। ਉਸ ਤੋਂ ਬਾਅਦ ਪ੍ਰੈਜ਼ੈਂਸ ਆਫ ਪ੍ਰੋਟੈਕਟਿੰਗ ਕੋਟਿੰਗ। ਪ੍ਰੋਟੈਕਟਿਵ ਕੋਟਿੰਗ ਕੀ ਹੈ ਕਿ ਕੋਈ ਵੀ ਲੇਅਰ ਹੋਵੇ ਮੈਟਲ ਦੀ, ਜ਼ਿਆਦਾ ਐਕਟਿਵ ਮੈਟਲ ਆਇਰਨ ਨਾਲੋਂ, ਉਸ ਟਾਈਮ 'ਤੇ ਕੀ ਹੋਏਗਾ, ਜਿਹੜੀ ਉਹ ਜ਼ਿਆਦਾ ਐਕਟਿਵ ਮੈਟਲ ਹੈ, ਜਿਵੇਂ ਨੀਚੇ ਆਇਰਨ ਹੈ, ਉੱਪਰ ਜਿਵੇਂ ਜਿੰਕ ਹੈ, ਠੀਕ ਹੈ। ਜਿੰਕ ਜ਼ਿਆਦਾ ਐਕਟਿਵ ਆਇਰਨ ਨਾਲੋਂ, ਤਾਂ ਜਿੰਕ ਐਕਟੀਵੇਟ ਹੋ ਜੂਗੀ, ਜਿੰਕ ਖਰਾਬ ਹੋ ਜੂਗੀ, ਇਨਵਾਇਰਮੈਂਟ ਨਾਲ ਆਇਰਨ ਉੱਦਾਂ ਦਾ ਉੱਦਾਂ ਹੀ ਰਹਿ ਜਾਏਗਾ, ਠੀਕ ਹੈ। ਇਹਨੂੰ ਆਪਾਂ ਬੋਲਦੇ ਹਾਂ ਪ੍ਰੈਜ਼ੈਂਸ ਆਫ ਪ੍ਰੋਟੈਕਟਿੰਗ ਕੋਟਿੰਗ, ਠੀਕ ਹੈ। ਤਾਂ ਜਿੰਕ ਔਨ ਆਇਰਨ ਪ੍ਰੀਵੈਂਟ ਰਸਟਿੰਗ। ਤਾਂ ਐਗਜ਼ਾਮਪਲ ਆਫ ਕਰੋਜ਼ਨ, ਰਸਟਿੰਗ ਆਫ ਆਇਰਨ, ਰਿਐਕਸ਼ਨ ਆਫ ਕਲੋਰੀਨ ਗੈਸ ਵਿਦ ਮੈਗਨੀਸ਼ੀਅਮ ਔਰ ਟਿਨ, ਫॉर्मेशन ਆਫ ਗ੍ਰੀਨ ਲੇਅਰ ਆਫ ਬੇਸਿਕ ਕਾਰਬੋਨੇਟ, ਠੀਕ ਹੈ, ਬੇਸਿਕ ਕਾਰਬੋਨੇਟ। ਤਾਂ ਉਸ ਤੋਂ ਬਾਅਦ ਨੈਕਸਟ ਹੈਗਾ, ਠੀਕ ਹੈ, ਕੁਛ ਐਗਜ਼ਾਮਪਲ ਹੈ ਕਰੋਜ਼ਨ ਦੀਆਂ। ਫਿਰ ਹੈ ਕੋਜ਼ ਆਫ ਕਰੋਜ਼ਨ, ਕਰੋਜ਼ਨ ਹੁੰਦਾ ਕਿਉਂ ਹੈ, ਠੀਕ ਹੈ। ਠੀਕ ਹੈ, ਇਨ ਨੇਚਰ ਮੋਸਟ ਮੈਟਲ ਐਗਜ਼ਿਸਟ ਇਨ ਕੰਬਾਈਨਡ ਸਟੇਟ। ਜਿਹੜੀ ਮੈਟਲ ਹੁੰਦੀ ਹੈ ਨਾ ਉਹ ਔਰ ਦੀ ਫੋਰਮ 'ਚ ਹੁੰਦੀ ਹੈ, ਠੀਕ ਹੈ। ਜਿਵੇਂ ਆਪਣੇ ਕੋਲ ਐਲੂਮੀਨੀਅਮ ਇਕੱਲਾ ਨਹੀਂ ਹੋਏਗਾ, ਐਲੂਮੀਨੀਅਮ ਦੀ ਔਰ ਹੁੰਦੀ ਹੈ, ਐਲੂਮੀਨੀਅਮ ਆਕਸਾਈਡ ਦੀ, ਠੀਕ ਹੈ। ਤਾਂ ਇਸ ਕਰਕੇ ਕੀ ਹੁੰਦਾ, ਐਂਡ ਮਿਨਰਲਸ ਡੈਟ ਇਜ਼ ਆਕਸਾਈਡ, ਕਾਰਬੋਨੇਟ, ਕਲੋਰਾਈਡ, ਸਲਫਾਈਡ, ਸਿਲੀਕੇਟਸ, ਮਤਲਬ ਇਹਨਾਂ ਦੀ ਫੋਰਮ 'ਚ ਹੁੰਦੇ ਆ। ਜਿਵੇਂ ਜਿੰਕ ਸਲਫਾਈਡ ਦੀ ਫੋਰਮ ਦੇ ਵਿੱਚ ਜ਼ਿਆਦਾ ਪ੍ਰੈਜ਼ੈਂਟ ਹੁੰਦਾ ਵੈ, ਕੋਈ ਆਕਸਾਈਡ ਦੀ ਫੋਰਮ ਦੇ ਵਿੱਚ ਪ੍ਰੈਜ਼ੈਂਟ ਹੋ ਸਕਦਾ, ਕੋਈ ਕਾਰਬੋਨੇਟ ਦੀ ਫੋਰਮ ਦੇ ਵਿੱਚ ਪ੍ਰੈਜ਼ੈਂਟ ਹੋ ਸਕਦਾ, ਜਾਂ ਕਲੋਰਾਈਡ ਦੀ ਫੋਰਮ ਦੇ ਵਿੱਚ ਪ੍ਰੈਜ਼ੈਂਟ ਹੋ ਸਕਦਾ ਵੈ। ਦੀਜ਼ ਆਰ ਥਰਮੋਡਾਇਨਮਿਕ ਸਟੇਬਲ। ਦ ਮੈਟਲ ਆਰ ਐਕਸਟ੍ਰੈਕਟਡ ਫਰੋਮ ਦੀਜ਼ ਔਰ ਆਫਟਰ ਐਕਸਪੈਂਡਿੰਗ ਲੋਟ ਆਫ ਐਨਰਜੀ। Hence, unless the nature of metal is changed, the metal have a natural tendency to convert back to its natural thermodynamic stable form, that is combined state. This is the basic reason for the metallic corrosion. ਠੀਕ ਹੈ, ਹੀ ਬੇਸਿਕ ਰੀਜ਼ਨ ਹੈ ਕਿ ਜਦੋਂ ਆਪਾਂ ਇਹਨਾਂ ਔਰ ਤੋਂ ਮੈਟਲ ਨੂੰ ਐਕਸਟਰੈਕਟ ਕਰਦੇ ਹਾਂ, ਠੀਕ ਹੈ, ਉਹ ਦੁਬਾਰਾ ਫਿਰ ਨੈਚੁਰਲ ਪ੍ਰੋਸੈਸ ਦੇ ਵਿੱਚ ਦੁਬਾਰਾ ਫਿਰ ਇਹ ਕੰਬਾਈਨਡ ਸਟੇਟ ਵਿੱਚ ਹੀ ਪਹੁੰਚ ਜਾਂਦੀਆਂ ਵਾ, ਠੀਕ ਹੈ। ਇਹ ਬੇਸਿਕ ਰੀਜ਼ਨ ਹੈ ਮੈਟੈਲਿਕ ਕਰੋਜ਼ਨ ਦਾ। ਉਸ ਤੋਂ ਬਾਅਦ ਥਿਊਰੀਜ਼ ਆਫ ਕਰੋਜ਼ਨ। ਤਾਂ ਆਪਣੇ ਕੋਲ 3 ਤਰ੍ਹਾਂ ਦੀ ਥਿਊਰੀ ਹੈ, ਡਾਇਰੈਕਟ ਕੈਮੀਕਲ ਅਟੈਕ, ਠੀਕ ਹੈ, ਸਿੱਧਾ ਹੀ ਕੈਮੀਕਲ ਅਟੈਕ ਹੋ ਜੇ, ਇਲੈਕਟ੍ਰੋਕੈਮੀਕਲ ਥਿਊਰੀ ਅਤੇ ਐਸਿਡ ਥਿਊਰੀ। ਡਾਇਰੈਕਟ ਕੈਮੀਕਲ ਅਟੈਕ ਵਿੱਚ ਬੱਚੇ ਕੀ ਹੁੰਦਾ ਵਾ ਕਿ ਦਿਸ ਥਿਊਰੀ ਇਜ਼ ਆਲਸੋ ਨੋਨ ਐਜ਼ ਕੈਮੀਕਲ ਔਰ ਡਰਾਈ ਕਰੀਜ਼ਨ, ਠੀਕ ਹੈ। ਡਰਾਈ ਕਰੀਜ਼ਨ ਮਤਲਬ ਕੁਛ ਵੀ ਵੈਟ ਚੀਜ਼ਾਂ ਨਾਲ, ਗਿੱਲੀਆਂ ਚੀਜ਼ਾਂ ਨਾਲ ਕਰੀਜ਼ਨ ਨਹੀਂ ਹੋਏਗਾ। ਇਹਦੇ ਅਕੋਰਡਿੰਗ ਟੂ ਦਿਸ ਥਿਊਰੀ ਹੁੰਦਾ ਵੈਨ ਮੈਟਲ ਇਜ਼ ਕਰੋਡਡ ਬਾਈ ਡਾਇਰੈਕਟ ਕੈਮੀਕਲ ਐਕਸ਼ਨ and insoluble, soluble or liquid corrosion product is formed. If it is insoluble then
It protect the metal from further corrosion, and if it is soluble liquid, then surface of a metal is left exposed to further attack. ठीक है, there are three main type of chemical corrosion: oxidation corrosion, corrosion by other gases, liquid metal corrosion। इस तरह ਦੀਆਂ ठीक है अपने ਕੋਲ ਕੀ oxidative corrosion। ਜਦੋਂ ਮੈਟਲ ਦੀ ਕੀ ਹੁੰਦੀ ਹੈ oxidation। oxidation ਦਾ ਕੀ ਮਤਲਬ ਹੁੰਦਾ loss of electron, ਮੈਟਲ ਚੋਂ ਇਲੈਕਟ੍ਰੋਨ ਲੋਸ ਹੋ ਗਏ, ਠੀਕ ਹੈ, ਉਹ ਇਲੈਕਟ੍ਰੋਨ ਦੀ ਕੀ ਹੋ ਗਈ ਫਿਰ oxidation ਹੋ ਗਈ। ਤਾਂ ਆਪਣੇ ਕੋਲ ਇੱਥੇ ਮੈਟਲ ਕੀ ਬਣ ਗਿਆ, ਠੀਕ ਹੈ, ਮੈਟਲ ਦਾ ਆਕਸਾਈਡ ਬਣ ਗਿਆ, ਠੀਕ ਹੈ। ਇੱਥੇ ਵੀ ਆਪਾਂ ਕਹਿ ਦਾਂਗੇ corrosion। corrosion by the other gases, these are the other gases ਜਿਵੇਂ CO2, SO2 which also cause the corrosion of metal। extent of corrosive effect depend on the chemical affinity between the metal and the gas involved, ठीक है। if the film is protective or non-protective, the intensity of attack decreases। if film formed is non-protective or the porous, the surface of whole metal is gradually destroyed। ਉਸ ਤੋਂ ਬਾਅਦ liquid metal corrosion, such type of corrosion occur due to chemical action of the falling liquid metal at high temperature on the solid metal। this type of corrosion is important in device used, ठीक है, ਜਿਵੇਂ ਕਿ ਆਪਣੇ ਕੋਲ dissolution of solid metal by liquid metal, internal penetration of liquid metal। in both the cases solid metal become weak। ਉਸ ਤੋਂ ਬਾਅਦ next ਬੱਚੇ ਹੈਗਾ ਇਲੈਕਟ੍ਰੋਕੈਮੀਕਲ ਥਿਊਰੀ। ਬੱਚੇ ਇਲੈਕਟ੍ਰੋਕੈਮੀਕਲ ਥਿਊਰੀ ਮੈਕੈਨਿਜ਼ਮ ਆਫ ਰਸਟਿੰਗ ਜੋ ਆਪਾਂ ਨੂੰ +2 ਸੀਗਾ ਨਾ ਉਹਦੇ ਉਹ 'ਚ ਹੈ, ਠੀਕ ਹੈ। ਇਸ ਕਰਕੇ ਇਹਨੂੰ ਆਪਾਂ ਇਸ ਪੁਆਇੰਟ ਨੂੰ ਬਾਅਦ 'ਚੋਂ ਹੀ ਡਿਸਕਸ ਕਰਾਂਗੇ। ਨੈਕਸਟ ਆਪਣੇ ਕੋਲ ਹੈਗਾ ਐਸਿਡ ਥਿਊਰੀ। ਇਹਦੇ ਵਿੱਚ ਕੀ ਹੁੰਦਾ ਕਿ ਐਸਿਡ ਜੋ ਹੈ, ਠੀਕ ਹੈ, ਉਹ ਰਿਐਕਟ ਕਰਦਾ ਮੈਟਲ ਤੇ ਉਹਦੇ ਕਰਕੇ ਕਰੋਜਨ ਹੁੰਦੀ ਹੈ। ਕਰੋਜਨ ਓਕਰ ਇਨ ਦੀ ਪ੍ਰੈਜ਼ੈਂਸ ਆਫ ਐਨ ਐਸਿਡ। ਦਿਸ ਥਿਊਰੀ ਇਜ਼, ਠੀਕ ਹੈ, particularly applicable to rusting of iron in the atmosphere। rusting of iron is due to continued action of oxygen and the carbon dioxide and water, ठीक है, and it form a ferrous carbonate। ferrous bicarbonate बन गया which is further oxidized to the basic ferric carbonate। अब basic ferric carbonate बन गया, ठीक है, which is next hydrated। this theory is supported by following facts। rust analysis generally show presence of ferrous and ferric carbonate along with the hydrated ferric oxide and retardation of rusting in the presence of added lime, ठीक है। there is another factor which affect the corrosion known as overvoltage। when a metal occupy a high position in Ganwalic series is placed in one normal H2SO4 solution, it undergo corrosion forming a film and evolving hydrogen gas, ठीक है। the initial rate of reaction is quite slow because of high overvoltage of zinc metal which reduce effective electrode potential to a small value। however, if a few drop of copper sulfate are added, corrosion rate of zinc is accelerated because some copper get deposited on the zinc metal forming minute cathode where hydrogen overvoltage is this। thus reduction in overvoltage of corroding metal alloy accelerate the corrosion rate। ਉਸ ਤੋਂ ਬਾਅਦ next ਬੱਚੇ ਹੈਗਾ form of corrosions, ठीक है। type of corrosion ਜਾਂ form of corrosion, uniform and galvanic corrosion, ठीक है। most common form of corrosion है, ਇਹ dry भी हो सकती है, wet भी हो सकती है। when two different metal zinc and copper are electrically connected and exposed to electrolyte, the metal higher in electrochemical series undergo corrosion। such type of corrosion is called galvanic corrosion। ਜਦੋਂ ਆਪਣੇ ਕੋਲ ਦੋ ਮੈਟਲ ਹੁੰਦੀਆਂ ਵਾ ਜਿਵੇਂ ਜ਼ਿੰਕ ਤੇ ਕਾਪਰ ਹੈ, ਜਿਹੜੀ ਹਾਈ ਐਕਟੀਵਿਟੀ ਹੋਊਗੀ ਉਹ ਪਹਿਲਾਂ ਕਰੋਜ਼ ਹੋ ਜੂਗੀ। ਉਸ ਤੋਂ ਬਾਅਦ ਨੈਕਸਟ ਹੈਗਾ ਵਾ ਇਰੋਜ਼ਨ corrosion, ਠੀਕ ਹੈ। ਇਟ ਇਜ਼ ਕੋਜ਼ਡ ਬਾਈ ਦ ਕੰਬਾਈਨਡ ਇਫੈਕਟ ਆਫ abrading action of turbulent flow of gases, vapors and liquid and mechanical bubbling action of a solid over a metal surface, ठीक है। erosion corrosion can be minimized by using harder metal। ਉਸ ਤੋਂ ਬਾਅਦ next ਹੈਗਾ service corrosion। it is local corrosion and usually created by dirt deposit, ਠੀਕ ਹੈ, ਜਿਹੜੀ dirt ਨਾਲ ਹੁੰਦੀ ਹੈ। pitting corrosion ਕੀ ਹੁੰਦੀ ਹੈ due to breakdown or cracking of protective film on a metal। ਜਿਹੜਾ ਆਪਣੇ ਕੋਲ ਪ੍ਰੋਟੈਕਟਿਵ ਫਿਲਮ ਹੁੰਦੀ ਜਦੋਂ ਬ੍ਰੇਕਡਾਊਨ ਹੋ ਜਾਓ ਪਿਟਿੰਗ corrosion ਬੋਲਦੇ ਆ। ਮਾਈਕਰੋਬਾਇਕਲ ਜਿਵੇਂ ਬੱਚੇ ਨਾਮ ਤੇ ਹੀ ਆ ਮਾਈਕਰੋਬਾਇਓਲੋਜੀਕਲ corrosion, ਜਿਹੜੀ ਕਿ ਆਪਣੇ ਕੋਲੇ ਕਾਹਦੇ ਕਰਕੇ ਹੁੰਦੀ ਹੈ, ਜਿਹੜੇ ਮਾਈਕਰੋ ਆਰਗੈਨਿਜ਼ਮ ਕਰਕੇ ਹੁੰਦੀ ਹੈ। ਮਾਈਕਰੋ ਆਰਗੈਨਿਜ਼ਮ ਜਿਹੜੇ ਇਨਵਾਇਰਮੈਂਟ 'ਚ ਡਿਵੈਲਪ ਹੋ ਜਾਂਦੇ ਆ ਕੋਜ਼ ਦਾ ਐਰੋਬਿਕ ਔਰ ਐਨਰੋਬਿਕ corrosion। ਉਸ ਤੋਂ ਬਾਅਦ ਕੀ ਹੈ ਸਟ੍ਰੇ ਕਰੰਟ corrosion, ਠੀਕ ਹੈ। ਇਹਦੇ 'ਚ ਕੀ ਹੁੰਦਾ ਮੈਟੈਲਿਕ ਸਟਰਕਚਰ ਸੱਚ ਐਜ਼ ਵਾਟਰ ਪਾਈਪ, ਗੈਸ ਪਾਈਪ, ਕੇਬਲ ਸ਼ੀਟਸ ਗੈਟ corroded ਡਿਊ ਟੂ ਲੀਕਿੰਗ ਫਰੋਮ ਮੇਨ ਸਰਕਟ। ਲੀਕੇਜ ਕਰਕੇ ਜਿਹੜੀ corrosion ਹੁੰਦੀ ਹੈ, ठीक है। when the material is selected for a particular job, special attention must be paid regarding the possibility of localized corrosion, particularly pitting and stress corrosion, ठीक है बच्चे।
ਤਾਂ ਨੈਕਸਟ ਹੈਗਾ ਆਪਣੇ ਕੋਲ ਕਰੀਜ਼ਨ ਇਨਹਿਬਿਟਰ। ਕਰੀਜ਼ਨ ਨੂੰ ਕੌਣ ਮਨਾ ਕਰਦੇ ਆ, ਜਾਂ ਕਰੀਜ਼ਨ ਪ੍ਰਵੈਂਸ਼ਨ, ਕਰੀਜ਼ਨ ਪ੍ਰਵੈਂਸ਼ਨ ਮੈਥਡ ਜਾਂ ਕਰੀਜ਼ਨ ਇਨਹਿਬਿਸ਼ਨ। ਠੀਕ ਹੈ, ਜਿਵੇਂ ਆਪਣੇ ਕੋਲ ਡਿਜ਼ਾਈਨ ਤੇ ਸਿਲੈਕਸ਼ਨ, ਨੈਚੁਰਲ ਸਿਲੈਕਸ਼ਨ। ਠੀਕ ਹੈ, ਕਿ ਆਪਾਂ ਡਿਜ਼ਾਈਨ ਹੀ ਇੱਦਾਂ ਦਾ ਬਣਾ ਦਈਏ ਜਾਂ ਇੱਦਾਂ ਕੁਛ ਸਿਲੈਕਟ ਕਰੀਏ, ਉਹਦੇ ਨਾਲ ਵੀ ਕੀ ਹੋਏਗਾ, ਆਪਣੇ ਕੋਲ ਇੱਕ ਰੀਜ਼ਨ ਹੋ ਜਾਏਗੀ। ਜਿਵੇਂ ਫੋਰ ਐਗਜ਼ਾਮਪਲ ਕੰਟੈਂਟ ਆਫ ਡਿਫਰੈਂਟ ਮੈਟਲ ਇਨ ਪ੍ਰੈਜੈਂਸ ਆਫ corroding solution should be avoided. In the absence of this principle, corrosion is localized on more active metal which while less active metal remain protected. If an activated metal is used, it should be insulated from more cathodic metal. ਉਸ ਤੋਂ ਬਾਅਦ next ਹੈ barrier potential. This is one of simplest method to prevent rusting of iron. In this method, barrier is placed between the iron and atmosphere. ਆਇਰਨ ਤੇ ਐਟਮੋਸਫੇਅਰ ਦੇ ਵਿੱਚ ਇੱਕ ਬੈਰੀਅਰ ਹੋ ਜਾਂਦਾ, ਜਿਹੜਾ ਬੈਰੀਅਰ ਹੈ ਪ੍ਰੀਵੈਂਟ ਕਰਦਾ ਆਪਣੇ ਕੋਲੇ ਕੋਰੀਜ਼ਨ ਤੋਂ। ਜਿਵੇਂ ਬੈਰੀਅਰ ਕਿਹੜੇ ਹੋ ਸਕਦੇ ਆ, ਸਰਫੇਸ ਸਕॉटेड ਵਿਦ ਪੇਂਟ ਨਾਲ ਕਰ ਸਕਦੇ ਹਾਂ। ਸਰਫੇਸ ਇਜ਼ ਪ੍ਰੋਟੈਕਟਡ ਬਾਈ ਅਪਲਾਈਂਗ ਥਿਨ ਫਿਲਮ ਆਫ ਆਇਲ ਜਾਂ ਗਰੀਸ ਕਰ ਸਕਦੇ ਹਾਂ। ਜਾਂ ਮੈਟਲ ਇਜ਼ ਇਲੈਕਟ੍ਰੋਪਲੇਟਡ ਵਿਦ ਮੈਟਲ ਲਾਈਕ ਟਿਨ, ਨਿਕਲ। ਠੀਕ ਹੈ ਬੱਚੇ। ਉਸ ਤੋਂ ਬਾਅਦ ਹੈ ਸੈਕਰੀਫਿਸ਼ਲ ਪ੍ਰੋਟੈਕਸ਼ਨ। ਸੈਕਰੀਫਿਸ਼ਲ ਪ੍ਰੋਟੈਕਸ਼ਨ ਜਿਵੇਂ ਦੇ ਨਾਮ ਤੋਂ ਹੀ ਕਲੀਅਰ ਹੈ ਕਿ ਆਪਾਂ ਇੱਕ ਦੋ ਮੈਟਲ ਹੋਣਗੀਆਂ, ਆਪਾਂ ਇੱਕ ਮੈਟਲ ਇੱਦਾਂ ਦੀ ਲੈ ਲਾਂਗੇ ਉੱਪਰ ਜਿਹੜੀ ਕਿ ਉਹ ਆਇਰਨ ਨੂੰ ਕਰੋਡ ਕਰਨ ਤੋਂ ਬਚਾਊਗੀ, ਆਪ ਸੈਕਰੀਫਾਈਸ ਹੋ ਜੂਗੀ, ਆਇਰਨ ਨੂੰ ਕਰੋਡ ਕਰਨ ਤੋਂ ਬਚਾ ਲੂਗੀ। ਤਾਂ ਇਹਦੇ ਵਿੱਚ ਕੀ ਹੁੰਦਾ, ਇਨ ਦਿਸ ਮੈਥਡ ਆਇਰਨ ਇਜ਼ ਪ੍ਰੋਟੈਕਟਡ ਫਰੋਮ ਰਸਟਿੰਗ ਬਾਈ ਕਨਵਰਟਿੰਗ ਇਟ ਵਿਦ ਦ ਲੇਅਰ ਆਫ ਮੈਟਲ ਮੋਰ ਐਕਟਿਵ ਦੈਨ ਆਇਰਨ। ਠੀਕ ਹੈ, ਮੋਰ ਐਕਟਿਵ ਦੈਨ iron. The active metal loss electrons in the preference of iron. This is known as sacrificial protection. For example, galvanization. ਇਹਦੇ ਵਿੱਚ ਆਪਾਂ ਜਿੰਕ, ਆਇਰਨ ਦੇ ਉੱਪਰ ਜਿੰਕ ਦੀ ਕੋਟਿੰਗ ਕਰਦੇ ਹਾਂ। ਠੀਕ ਹੈ, ਜਿੰਕ ਕਾਹਦਾ ਕੰਮ ਕਰਦੀ ਹੈ, ਸੈਕਰੀਫਿਸ਼ਲ ਪੋਟੈਂਸ਼ੀਅਲ ਦਾ, ਕਿਉਂਕਿ ਜਿੰਕ ਦੀ ਜਿਹੜੀ ਆਹ ਰਿਐਕਸ਼ਨ ਹੈ ਇਹ ਕੀ ਹੁੰਦੀ ਹੈ -0.76। ਸੋ ਜਿੰਕ ਅੰਡਰਗੋ ਆਕਸੀਡੇਸ਼ਨ ਇਨ ਦੀ ਪ੍ਰੈਫਰੈਂਸ ਆਫ ਆਇਰਨ। ਜਿੰਕ ਠੀਕ ਹੈ ਇਹ ਜ਼ਿਆਦਾ ਆਕਸੀਡਾਈਜ਼ ਹੋਏਗੀ। ਉਸ ਤੋਂ ਬਾਅਦ ਐਂਟੀ ਰਸਟ ਸੋਲਿਊਸ਼ਨ ਲੈ ਲਓ। ਠੀਕ ਹੈ, ਜਿਵੇਂ ਸੋਲਿਊਸ਼ਨ ਆਫ ਅਲਕੇਲਾਈਨ ਫਾਸਫੋਰਸ, ਅਲਕੇਲਾਈਨ ਕ੍ਰੋਮੇਟਸ। ਠੀਕ ਹੈ, ਉਸ ਤੋਂ ਬਾਅਦ ਨੈਕਸਟ ਹੈਗਾ ਕੈਥੋਡਿਕ ਤੇ ਨੋਡਿਕ ਪ੍ਰੋਟੈਕਸ਼ਨ। ਠੀਕ ਹੈ, ਵੇਅਰ ਇਟ ਇਜ਼ ਇੰਪੋਸੀਬਲ ਟੂ ਚੇਂਜ ਦਾ ਨੇਚਰ ਆਫ corrosion, ਇਟ ਮੇ ਬੀ ਅਚੀਵਡ ਬਾਈ ਕੈਥੋਡਿਕ ਪ੍ਰੋਟੈਕਸ਼ਨ ਔਰ ਬਾਈ ਨੋਡਿਕ ਪ੍ਰੋਟੈਕਸ਼ਨ। ਠੀਕ ਹੈ, ਤਾਂ ਰੇਟ ਆਫ corrosion ਕੈਨ ਬੀ ਕੰਟਰੋਲਡ ਬਾਈ imposing additional current on the metal using the external circuit. If an opposing current is applied to nullify corrosion, it is called the cathodic potential. If the potential metal is so adjusted, corrosion is appreciably suppressed because metal is rendered passive, then it is called the nodic protection. ठीक है, cathodic protection भी हो सकता है, nodic cathodic कदों होगा। ठीक है, ਜਦੋਂ ਆਪਾਂ ਕੀ ਕਰਦੇ ਹਾਂ, corrosion ਨੂੰ ਕੰਟਰੋਲ ਕਰਦੇ ਹਾਂ by imposing additional current on the metal, ਵਾਧੂ ਕਰੰਟ ਉੱਤੇ ਅਪਲਾਈ ਕਰਕੇ। ਠੀਕ ਹੈ, ਇਫ ਐਨ ਅਪੋਜ਼ਿੰਗ ਕਰੰਟ ਇਜ਼ ਅਪਲਾਈਡ ਟੂ ਨਲੀਫਾਈ corrosion, ਇਟ ਇਜ਼ ਕਾਲਡ ਕੈਥੋਡਿੰਗ। ਇਫ ਦਾ ਪੋਟੈਂਸ਼ੀਅਲ ਆਫ ਮੈਟਲ, ਜੇ ਪੋਟੈਂਸ਼ੀਅਲ ਆਫ ਮੈਟਲ ਐਡਜਸਟ ਹੋ ਜਾਵੇ, ਇਟ ਇਜ਼ ਐਪਰੀਸ਼ੀਏਬਲੀ ਸਪਰੈਸਡ ਬਿਕੋਜ਼ ਮੈਟਲ ਇਜ਼ ਰੈਂਡਰਡ ਪੈਸਿਵ, ਦੈਨ ਇਟ ਇਜ਼ ਕਾਲਡ ਐਨੋਡਿਕ ਪ੍ਰੋਟੈਕਸ਼ਨ। ਠੀਕ ਹੈ, ਉਸ ਤੋਂ ਬਾਅਦ ਨੈਕਸਟ ਹੈਗਾ ਮੋਡੀਫਾਈਂਗ ਇਨਵਾਇਰਮੈਂਟ ਨੂੰ ਮੋਡੀਫਾਈ ਕਰ ਸਕਦੇ ਆ, ਰਿਮੂਵਲ ਆਫ ਹਾਰਮਫੁਲ ਕੰਸਟੀਟਿਊਐਂਟ, ਐਡੀਸ਼ਨ ਆਫ ਸਪੈਸੀਫਿਕ ਸਬਸਟੈਂਸ। ਠੀਕ ਹੈ, ਔਰਗੈਨਿਕ ਕੋਟਿੰਗ। ਠੀਕ ਹੈ, ਔਰਗੈਨਿਕ ਮਟੀਰੀਅਲ ਨਾਲ ਜਿਹੜੀ ਆਪਾਂ ਕੋਟਿੰਗ ਕਰਦੇ ਹਾਂ, ਜਿਵੇਂ ਪੇਂਟ, ਵਾਰਨਿਸ਼, ਇਨੇਮਲਸ, ਲੈਕਵਰਸ। ਠੀਕ ਹੈ, ਇਹ ਵਗੈਰਾ। ਤਾਂ ਇਹ ਸੀ ਕੁਛ ਮੈਥਡ ਇਹਦੇ ਪ੍ਰੀਵੈਂਟ ਕਰਨ ਦੇ। ਠੀਕ ਹੈ, ਮੈਂ ਬਹੁਤ ਸ਼ੋਰਟ ਫਾਰਮ 'ਚ ਬੱਚੇ ਨੂੰ ਕੀਤਾ ਹੋਇਆ ਵਾ। ਠੀਕ ਹੈ, ਤਾਂ ਨੈਕਸਟ ਆਪਣੇ ਕੋਲ ਹੈਗਾ ਮਕੈਨਿਜ਼ਮ ਆਫ ਰਸਟਿੰਗ ਆਫ ਆਇਰਨ। ਜਿਹੜਾ ਆਪਣਾ ਇੱਕ ਪੁਆਇੰਟ ਰਹਿ ਗਿਆ ਸੀ ਨਾ, corrosion ਦੀ ਟਾਈਪ, ਇਲੈਕਟ੍ਰੋਕੈਮੀਕਲ ਥਿਊਰੀ ਆਫ ਰਸਟਿੰਗ। ਇਹਦੇ ਵਿੱਚ ਆਪਣੇ ਕੋਲੇ ਬੱਚੇ ਕੀ ਹੁੰਦਾ, ਫਿਨੋਮੀਨਾ ਆਫ corrosion ਕੈਨ ਬੀ ਐਕਸਪਲੇਨਡ ਵਿਦ ਦੀ ਹੈਲਪ ਆਫ ਇਲੈਕਟ੍ਰੋਕੈਮੀਕਲ ਥਿਊਰੀ। ਆਪਣੇ ਕੋਲੇ ਦੋ ਸੈੱਲ ਬਣ ਜਾਂਦੇ ਆ। ਇੰਪਿਊਰਿਟੀ ਇੱਕ ਸੈੱਲ ਦਾ ਕੰਮ ਕਰਦੀ ਹੈ, ਜਿਹੜੀ ਮੈਟਲ ਇੱਕ ਸੈੱਲ ਦਾ ਕੰਮ ਕਰਦੀ ਹੈ। ਠੀਕ ਹੈ, ਅਕੋਰਡਿੰਗ ਟੂ ਦਿਸ ਥਿਊਰੀ ਨੋਨ ਯੂਨੀਫਾਰਮ ਸਰਫੇਸ ਆਫ ਏ ਮੈਟਲ ਔਰ ਇੰਪਿਊਰਿਟੀ ਪ੍ਰੈਜ਼ੈਂਟ ਇਨ ਦਾ ਆਇਰਨ ਬਿਹੇਵ ਲਾਈਕ ਸਮਾਲ ਇਲੈਕਟ੍ਰੀਕਲ ਸੈੱਲ। ਜਿਹੜਾ ਇੰਪਿਊਰਿਟੀਜ਼ ਹੁੰਦੀਆਂ ਉਹ ਇੱਕ ਇਲੈਕਟ੍ਰੀਕਲ ਸੈੱਲ ਦਾ ਕੰਮ ਕਰਦੀਆਂ। ਇਨ ਦੀ ਪ੍ਰੈਜ਼ੈਂਸ ਆਫ ਵਾਟਰ ਕੰਟੇਨਿੰਗ ਏਅਰ, ਸੋਲਟ, ਆਕਸੀਜਨ ਔਰ ਕਾਰਬਨ ਡਾਈਆਕਸਾਈਡ, ਦਿਸ ਸ਼ੋਨ ਇਨ ਦਾ ਡਾਇਗਰਾਮ। ਠੀਕ ਹੈ, ਆਪਣੇ ਕੋਲ ਜਿਹੜੀਆਂ ਇੰਪਿਊਰਿਟੀਜ਼ ਹੈ ਉਹ ਇੱਕ ਸੈੱਲ ਬਣਾ ਦਿੰਦੀਆਂ ਵਾ। ਠੀਕ ਹੈ, ਇੰਪਿਊਰਿਟੀ ਐਕਟ ਐਜ਼ ਏ ਕੈਥੋਡ। ਐਨੋਡ ਦੇ ਉੱਤੇ ਆ ਇੱਕ ਜਿਹੜਾ ਇੰਪਿਊਰਿਟੀਜ਼ ਕਾਹਦੀਆਂ, ਹਾਈਡਰੋਜਨ ਵਗੈਰਾ ਦੀਆਂ, ਕਾਰਬਨ ਡਾਈਆਕਸਾਈਡ ਦੀਆਂ, ਵਾਟਰ ਦੀਆਂ। ਤਾਂ ਕੈਥੋਡ ਦਾ ਕੰਮ ਕਰਦੀਆਂ ਜਿਹੜੀ ਮੈਟਲ ਹੈ, ਐਨੋਡ ਦਾ ਕੰਮ ਕਰਦੀ ਹੈ। ਤਾਂ ਮੈਟਲ ਦੀ ਆਕਸੀਡੇਸ਼ਨ ਹੋ ਗਈ, ਮਤਲਬ ਲੋਸ ਆਫ ਇਲੈਕਟ੍ਰੋਨ। ਜਿਹੜੀ ਇੰਪਿਊਰਿਟੀ ਆ ਹਾਈਡਰੋਜਨ, ਆਕਸੀਜਨ, ਵਾਟਰ, ਕਾਰਬਨ ਡਾਈਆਕਸਾਈਡ। ਠੀਕ ਹੈ, ਇਹਨਾਂ ਦੀ ਕੀ ਹੋਊਗੀ, ਰਿਡਕਸ਼ਨ। ਤਾਂ ਓਵਰਆਲ ਰਿਐਕਸ਼ਨ ਆਪਣੇ ਕੋਲ ਇਹਨਾਂ ਸਾਰਿਆਂ ਨੂੰ ਮਿਲਾ ਕੇ, ਠੀਕ ਹੈ, ਆਹ ਵਾਲੀ ਆ ਰਿਡੋਕਸ ਰਿਐਕਸ਼ਨ। ਓਵਰਆਲ ਕਿਹੜੀ ਹੋ ਗਈ ਹੈ, ਪਹਿਲੀ ਆਹ ਵਾਲੀ ਅਤੇ ਇੱਕ ਆ ਲਾਸਟ ਵਾਲੀ। ਇਹਨਾਂ ਨੂੰ ਮਿਲਾ ਕੇ ਆਪਣੇ ਕੋਲ ਓਵਰਆਲ ਸੈੱਲ ਰਿਐਕਸ਼ਨ ਆ ਜਾਊਗੀ। ਇੱਥੇ ਆਪਣੇ ਕੋਲ ਆਇਰਨ, ਠੀਕ ਹੈ, ਜਦੋਂ ਇਹ ਹਾਈਡਰੇਟਡ ਕਰਦੇ ਆ, ਇਹਨੂੰ ਆਕਸੀਡਾਈਜ਼ ਹੋ ਕੇ ਜਦੋਂ ਇਹਨੂੰ ਹਾਈਡਰੇਟਡ ਕਰਦੇ ਆ ਤਾਂ ਆਪਣੇ ਕੋਲ ਕੀ ਬਣ ਜਾਂਦਾ, ਰਸਟ। ਠੀਕ ਹੈ ਬੱਚੇ, ਤਾਂ ਇਹ ਸਾਰਾ ਸੀਗਾ ਅਬਾਊਟ
ਕਰੋਜ਼ਨ। ਠੀਕ ਹੈ, ਤੇ ਇਹਦੇ ਵਿੱਚ ਆਪਾਂ ਕੀ ਕੀਤਾ, ਠੀਕ ਹੈ, ਸੌਖਾ ਟੌਪਿਕ ਹੈ, +2 ਦੀ ਬੁੱਕ ਵਿੱਚ ਸਿਰਫ ਇੰਨਾ ਮੈਂ ਕਰੋਜ਼ਨ ਤੇ ਇਹਦੀ ਜਿਹੜੀ ਆਪਾਂ ਲਾਸਟ ਕੀਤੀ ਹੈ ਇਲੈਕਟ੍ਰੋਕੈਮੀਕਲ ਥਿਊਰੀ। ਮਤਲਬ ਇਲੈਕਟ੍ਰੋਕੈਮੀਕਲ ਥਿਊਰੀ ਵੀ ਬੱਚੇ ਆ ਸਕਦੀ ਜਾਂ ਮਕੈਨਿਕ ਆਫ ਰਸਟਿੰਗ ਆਫ ਆਇਰਨ ਵੀ ਆ ਸਕਦਾ, ਦੋਨੋਂ 'ਚ ਪੁੱਛ ਸਕਦੇ ਆ। ਠੀਕ ਹੈ ਬੱਚੇ, ਔਰ ਆਪਾਂ ਨੂੰ ਕੀ ਹੈ, ਆਪਾਂ ਸਾਰਾ ਕੁਛ ਇੰਨਾ ਡਿਸਕਸ ਕਰਨਾ ਕਿਉਂਕਿ ਆਪਾਂ ਨੂੰ ਸਿਰਫ ਇੱਕ ਟੌਪਿਕ ਦੇਤਾ ਜਸਟ ਕਰੋਜ਼ਨ, ਤਾਂ ਕੁਛ ਵੀ ਆ ਸਕਦਾ। ਤਾਂ ਸ਼ੋਰਟ ਵਿੱਚ ਮੈਂ ਸਾਰਾ ਕੁਝ ਦੱਸਦਾ, ਫੈਕਟਰ ਕਿਹੜੇ ਕਿਹੜੇ ਇਫੈਕਟ ਕਰਦੇ ਆ ਕਰੋਜ਼ਨ ਬਾਰੇ ਪਹਿਲਾਂ ਜਨਰਲੀ, ਫਿਰ ਕਿਹੜੇ ਕਿਹੜੇ ਉਹਨੂੰ ਫੈਕਟਰ ਇਫੈਕਟ ਕਰਦੇ ਆ, ਫਿਰ ਉਸ ਤੋਂ ਬਾਅਦ ਐਗਜ਼ਾਮਪਲਸ, ਫਿਰ ਕੋਜ਼, ਫਿਰ ਥਿਊਰੀਜ਼। 3 ਤਰ੍ਹਾਂ ਦੀ ਥਿਊਰੀ ਹੈ ਜਿਹੜੀ ਇਲੈਕਟ੍ਰੋਕੈਮੀਕਲ ਥਿਊਰੀ ਹੈ, ਇਹ ਉਹੀ ਵਾਲੀ ਹੈ ਜੋ +2 ਦੇ ਵਿੱਚ ਮਕੈਨਿਜ਼ਮ ਆਫ ਰਸਟਿੰਗ ਆਫ ਆਇਰਨ ਹੈ, ਜਿਹੜਾ ਆਪਾਂ ਪਿੱਛੇ ਸਭ ਤੋਂ ਲਾਸਟ ਡਿਸਕਸ ਕੀਤਾ, ਮਕੈਨਿਜ਼ਮ ਆਫ ਰਸਟਿੰਗ ਆਫ ਆਇਰਨ। ਠੀਕ ਹੈ, ਉਸ ਤੋਂ ਬਾਅਦ ਥਿਊਰੀਜ਼ ਤੋਂ ਬਾਅਦ ਬੱਚੇ ਹੈਗਾ ਆਪਣੇ ਕੋਲੇ ਪ੍ਰਵੈਂਸ਼ਨ ਦੇ ਮੈਥਡ। ਠੀਕ ਹੈ, ਟਾਈਪ ਆਫ ਕਰੋਜ਼ਨ ਹੈ, ਟਾਈਪ ਆਫ ਕਰੋਜ਼ਨ ਤੋਂ ਬਾਅਦ ਬੱਚੇ ਫਿਰ ਆਪਣੇ ਕੋਲ ਹੈਗਾ ਪ੍ਰਵੈਂਸ਼ਨ ਦੇ ਮੈਥਡ। ਉਸ ਤੋਂ ਬਾਅਦ ਲਾਸਟ ਜਿਹੜੀ ਇਲੈਕਟ੍ਰੋਕੈਮੀਕਲ ਥਿਊਰੀ ਰਹਿ ਗਈ ਸੀ ਉਹ ਵਾਲਾ ਹੈ। ਠੀਕ ਹੈ, ਮਕੈਨਿਜ਼ਮ ਆਫ ਰਸਟਿੰਗ ਆਫ ਆਇਰਨ। ਠੀਕ ਹੈ ਬੱਚੇ, ਇਸ ਤੋਂ ਬਾਅਦ ਆਪਣੇ ਨਾ 2 ਟੌਪਿਕ ਰਹਿ ਜਾਣਗੇ, ਪਲੈਰੋਗ੍ਰਾਫੀ ਤੇ ਓਵਰ ਵੋਲਟੇਜ, ਇਹ ਆਪਾਂ ਸਭ ਤੋਂ ਲਾਸਟ ਤੇ ਕਰਾਂਗੇ। ਠੀਕ ਹੈ, ਉਸ ਤੋਂ ਬਾਅਦ ਆਪਾਂ ਨੈਕਸਟ ਟੌਪਿਕ ਨੈਕਸਟ ਯੂਨਿਟ ਸ਼ੁਰੂ ਕਰਾਂਗੇ। ਲਾਸਟ ਯੂਨਿਟ ਜਿਹੜਾ ਰਹਿ ਗਿਆ ਆਪਣਾ ਸਰਫੇਸ ਕੈਮਿਸਟਰੀ ਦਾ, ਉਹ ਆਪਾਂ ਨੈਕਸਟ ਵੀਡੀਓ 'ਚ ਸ਼ੁਰੂ ਕਰਾਂਗੇ। ਠੀਕ ਹੈ ਬੱਚੇ।